सत श्री अकाल जी, मैं हाँ गुरजतेंद्र सिंह रंधावा, लैके हाजर हाँ एक नव प्रोग्राम US इमीग्रेसन न्यूज़। दोस्तों, इस प्रोग्राम जिथे असी तुहानू इमीग्रेसन संबंधी जानकारी दिया करांगे, उत्थे नाल दी नाल नवे कानून नवीं खबरां जिहड़ियां कि विशेष तौर पर अमेरिका नाल संबंधित होणगियां उहदे बारे जानकारी देने की कोशिश करिया करांगे। साडे नाल होया करनगे ग्लोबल अलायंस तो अतुल कपूर जी, ते उहनां दी टीम दे होर भी कोई ना कोई अटॉर्नी जिहड़े हैगे आ वो साढ़े स्टूडियो में हाजिर होया करनगे। आओ सब तो पहला अतुल कपूर जी का स्वागत करते हैं। अतुल कपूर जी, तुहाडा बहुत बहुत थैंक यू कि तुसीं समां कढ़िया ते स्वागत करते हैं पंजाब मेल दे स्टूडियो में। उस दे नाल ही साडे नाल करक हॉलमैन, ही इज़ आलसो राइट नाउ विद अस इन अवर पंजाब मेल USA स्टूडियो। वी वेलकम यू, थैंक यू फॉर कमिंग। अतुल कपूर जी, पहला तो अं जानना चाहते हैं कि तुहाडी फर्म का नाम की है, की सेवावां तुसीं जिहड़ियां उत्थे दिंदे हो? सर, साड़ी फर्म का जिहड़ा नाम है वह हैगा ग्लोबल लॉ फर्म जी। पिछले 10 साल तो असी कैलिफोर्निया च इमीग्रेसन संबंधी सेवावां ते होर क्रिमिनल लॉ संबंधी सेवा, परसनल इंजरी, अपने कई भाईचारे में किसी का एक्सीडेंट हो जाता, उन्होंने यह नहीं पता होंगे भी साढ़े की राइट्स ने, उन्हें उदी भी असं सेवावान देंगे हैं। तो अपना ऑफिस एक इंडिया च भी है, क्योंकि बंद प्रॉब्लम आती है भी इतों तो सारा कुछ हो गया। हूँ पिछले 3-4 साल तो ओबामा के एंडिंग तो या ट्रंप के शुरू वाले रजीम तो सारिया जिहड़ियां डॉक्यूमेंट्स ने ईमेल ते ही जाते हैं। ईमेल ते जाके इंटरव्यू हो जाती है, आ जाती है, जब इंटरव्यू आ जाती है तो उन्होंने उत्थे जिहड़ा अगे पता ही लगता, उरे अगले वकील कर लैंदे ने, कंसल्टेंट कर लैंदे ने, उत्थों की हुंदा वी हुण इंडिया वाला काम की करना। साडा ऑफिस है जिहड़ा इंडिया च भी है, असीं उन्हां नूं उत्थे तक दी सर्विस दिंदे, असीं टैक्निकली सर्विस दिंदे हैं A to Z। A to Z दा मतलब वी जब जिवें हुण तुसीं इंडिया गए विआह कराया है, जब तुसीं पटीशन फाइल करनी है, पटीशन फाइल करन तो लैके जब तक तुहाडा स्पाउस इत्थे नहीं आंदा असीं सारी सर्विस दिंदे हैं, चाहे वह पटीशन फाइल करनी है, चाहे हुंदा एफिडेविट सपोर्ट करना, चाहे कोई होर लीगल प्रॉब्लम्स ने। साडी जिहड़ी रिस्पोंसिबिलिटी है वह जद खत्म हुंदी है जब तुहाडा स्पाउस इत्थे आ गया तो उन्होंने ग्रीन कार्ड मिल गया जी। जी हाँ जी, साढ़े को जिहड़े दूजा दफ्तर तुहाडा इत्थे जिहड़ा कैलिफोर्निया किथे है जी? साडा एक दफ्तर स्टॉकटन है, दूजा दफ्तर साडा सैक्रामेंटो है, जिथे अपना USCIS इमीग्रेशन का ऑफिस है वो बिल्कुल सामने है जी, 555 कैपिटल मॉल जी जी जी, स्वीट 1245। स्टॉकटन वाला दफ्तर, स्टॉकटन वाला दफ्तर साडा 7809 नॉर्थ पर्शिंग एवेन्यू है जी। तो साड़ी फर्म च जिहड़ा मेरे पार्टनर ने एलन सॉयर, वह DA रहे ने 20 साल, तो DA दा फुल फॉर्म जिहड़ा साडे दर्शकां दा तो ज़्यादा पता लगे, डिस्ट्रिक्ट अटॉर्नी रहे, सरकारी वकील जिन्हों अपने इंडिया कह देंगे, उन्होंने पता भी दोनों प्लेटफॉर्म से भी विक्टम लई भी किवें कर करना, डिफेंडेंट लई भी किवें क्यों करना, दोनों लई उन्होंने पता, ही नोज बोथ साइड्स ऑफ द लॉ, सो वी कैन डू इट। ये मिस्टर करक होलमैन ने, ये साड़ी फर्म से पिछले 2 साल तो काम कर रहे ने। ये जिम हम कोई क्लाइंट इंटरव्यू तो जाता, कोई नाल उन्होंने नाल जाते हैं, तो बड़ा कीनली केस नूं स्टडी करते हैं, तो साड़ी हेल्प करते हैं जी जी। तो फर्म च किन्ने अटॉर्नी है? सर, साड़ी फर्म च 3 अटॉर्नी है जेडे असी फैमिली लॉ भी करते हैं जी, एक अटॉर्नी साडा फैमिली लॉ करता है, बाकी असी क्रिमिनल लॉ ते इमीग्रेशन लॉ करते हैं, ते पर्सनल इंजरी केसेस भी करते हैं जिथे सानू लगे भी असी अपने भाईचारे की हेल्प कर सकते हैं, क्योंकि अपने बंदियां नूं ये नहीं पता हुंदा भी एक्सीडेंट हो गया, अपना बंदा ये कहिंदा भी नहीं यार एक्सीडेंट हो गया मैं घबरा जावां, पर कई बार की हुंदा भी गलती है जिहड़ी दूसरे बंदे दी हुंदी, अपने बंदे नूं कंपनसेशन नहीं मिलती, अपने बंदे इंग्लिश ना घट जानन करके कन्फ्यूज हो गए, अपने घर बह जाते, कुछ भी नहीं करते जी जी जी। कपूर साहब, एक तो यह है भी जो बहुते लोग है जो इतने मजोरिटी है, क्योंकि सारे बाहरों आए हुए हैं जी, कोई इंडिया तो आया, कोई इंग्लैंड तो आया, कोई कैनेडा तो आया, मूव प्रवास काफ़ी इतने फैलिया, हर बंदे नूं तकरीबन इमीग्रेसन की लोड़ पैंदी है जी, वो बारे तुसी की कहना चाहते हो, किहड़ी सर्विसिज ज़्यादा तुहाडे चल रही है? सर, जिहड़ी असी ज़्यादा सर्विसिज या जिहड़ी साडी फर्म ज़्यादा सर्विसिज दिंदी है ग्लोबल लॉ फर्म, साढ़े को फैमिली इमीग्रेसन के केसिस बहुत ज़्यादा ने जी जी। वो ज़्यादा होने का कारण यह भी है भी जेडे साढ़े लीगल रेट्स ने या जेडे साढ़े कंसल्टेंसी रेट्स ने, वह बाकी बंद तो वधिया ने, इकनोमिकल ने, क्योंकि हर बंदा सानू अफोर्ड कर सकता। जिहड़ियां सारियां सर्विसिज जिवें तुहानूं पहलां मैं दस्सिया भी टर्न की ने A to Z, साडी जिम्मेवारी जद खत्म हुंदी है जद बंदे दा स्पाउस इत्थे आ जांदा है, जिवें कोई विआह करा के आया उहनूं इह नहीं हैगा भी अज ये करना है कल उह करना है, ते उहदे नाल जे कोई
ਹੋਰ ਕਈ ਵਾਰੀ ਕੀ ਹੁੰਦਾ ਵੀ ਕੋਈ ਵਿਜ਼ਟਰ ਵੀਜ਼ੇ 'ਤੇ ਆਇਆ B1 B2 'ਤੇ ਆਇਆ ਉਹਦੇ ਤੋਂ ਬਾਅਦ ਉਹਨੇ ਵਿਆਹ ਕਰਾ ਲਿਆ ਜੇ ਉਹ ਤੋਂ ਬਾਅਦ ਕੋਈ ਰਿਕਾਰਡ 'ਚ ਕੋਈ ਚੀਜ਼ ਹੈ ਕ੍ਰਿਮੀਨਲ ਰਿਕਾਰਡ ਜਿਹੜੀ ਇਮੀਗ੍ਰੇਸ਼ਨ ਅਤੇ ਕ੍ਰਿਮੀਨਲ ਪ੍ਰੈਕਟਿਸ ਹੈ ਬੜੀ ਨੇੜੇ ਜੁੜੀ ਹੋਈ ਹੈ ਜਿਵੇਂ ਹੁਣ ਕੋਈ ਬੰਦਾ B1 B2 'ਤੇ ਆਇਆ ਉਹਨੇ ਡਰੱਗ ਦੀ ਟਿਕਟ ਡਰਾਈਵ ਦੀ ਟਿਕਟ ਮਿਲ ਗਈ ਡਰਾਈਵਿੰਗ ਦੀ ਟਿਕਟ ਮਿਲ ਗਈ ਉਹਨੂੰ ਜਦ ਤੱਕ ਉਹਦਾ ਰੈਕਟ ਕਲੀਨ ਨਹੀਂ ਹੋਊਗਾ ਜਦ ਤੱਕ ਉਹਨੂੰ ਗ੍ਰੀਨ ਕਾਰਡ ਨਹੀਂ ਮਿਲੂਗਾ ਜਦੋਂ ਸਾਡੇ ਕੋਲ ਆਊਗਾ ਅਸੀਂ ਦੋਵੇਂ ਚੀਜ਼ਾਂ ਨੂੰ ਠੀਕ ਕਰਕੇ ਉਹਨੂੰ ਐਲੀਜੀਬਲ ਕਰਾਂਗੇ ਓਕੇ ਇਸ ਤੋਂ ਪਹਿਲਾਂ ਕਿ ਤੁਹਾਨੂੰ ਮੈਂ ਅਗਲਾ ਸਵਾਲ ਪੁੱਛਾਂ ਮੈਂ ਲੈਟ ਮੀ ਆਸਕ ਅਨਦਰ ਕੁਐਸਚਨ ਟੂ ਮਿਸਟਰ ਕਰਕ ਕਰਕ ਵਟ ਇਜ਼ ਯੋਰ ਸਪੈਸ਼ਲਿਟੀ ਯੂ ਆਰ ਅ ਲਾਇਰ ਯੂ ਆਰ ਅ ਅਟਾਰਨੀ Yes. So what is your specialty over here? Yeah, so, you know, we mainly practice immigration and criminal law. Mm-hmm. I'd say about 50% each. You know. Okay. Yeah. So you work with the same company and you have... Yeah, about half criminal law or criminal defense and half immigration. All right. So, yeah, and, you know, I do a lot of interviews in Fresno, San Francisco, Sacramento. We go to the immigration court in San Francisco as well for asylum defense. Okay. So how long you are in this field? So I've been an attorney since 2017. Okay. And I've been with Atul okay. for about 2 years. Okay, right. You have good experience then. You know how to handle yeah, everything. Yeah, we're a really busy firm. You know, we get a lot of cases, so mm-hmm. it's been a great experience. Okay. Yeah. ਸੋ ਦੋਸਤੋ ਇਹ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਇਸ ਫਰਮ ਵਿੱਚ ਪੰਜਾਬੀ ਵੀ ਕੰਮ ਕਰਦੇ ਆ ਉੱਥੇ ਅਮੈਰੀਕਨ ਲੋਕ ਵੀ ਕੰਮ ਕਰਦੇ ਹਨ ਆਪਾਂ ਜਿਨ੍ਹਾਂ ਨੂੰ ਪੰਜਾਬੀ ਬੋਲੀ ਗੋਰੇ ਲੋਕ ਕਹਿੰਦੇ ਹਾਂ ਇਹ ਵੀ ਇਹਦੇ ਵਿੱਚ ਹੈਗੇ ਇਹਨਾਂ ਨੂੰ ਬਹੁਤ ਨੇੜਿਓਂ ਹੋ ਕੇ ਪਤਾ ਹੁੰਦਾ ਕਿ ਇੱਥੋਂ ਦਾ ਕਾਨੂੰਨ ਕੀ ਆ ਸਥਾਨਕ ਅਮੈਰੀਕਾ ਦਾ ਕਾਨੂੰਨ ਕੀ ਆ ਉਸ ਕਰਕੇ ਇਹਨਾਂ ਨੂੰ ਬਹੁਤ ਜ਼ਿਆਦਾ ਇੱਕ ਵੱਖਰੀ ਜੀ ਇਹਨਾਂ ਕੋਲ ਜਾਣਕਾਰੀ ਵੀ ਹੁੰਦੀ ਆ ਕਿਉਂਕਿ ਐਜੂਕੇਸ਼ਨ ਤਾਂ ਇਹਨਾਂ ਕੋਲ ਅਟਾਰਨੀ ਦੀ ਹੁੰਦੀ ਆ ਕਿਉਂਕਿ ਇੱਥੇ ਜੰਮੇ ਪਲੇ ਹੋਣ ਕਰਕੇ ਇਹ ਸ਼ੁਰੂ ਤੋਂ ਹੀ ਇਸ ਮਾਹੌਲ ਵਿੱਚ ਪਲੇ ਹੁੰਦੇ ਆ ਅਤੇ ਉਸ ਕਰਕੇ ਇਮੀਗ੍ਰੇਸ਼ਨ ਬਾਰੇ ਵੀ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਕਾਰੀ ਹੁੰਦੀ ਆ ਅਗਲਾ ਸਟੈਪ ਇਹ ਤਾਂ ਸੀਗੀ ਤੁਹਾਡੀ ਹੁਣ ਤੱਕ ਦੀ ਤੁਹਾਡੀ ਇੰਟਰੋਡਕਸ਼ਨ ਅਤੇ ਹੁਣ ਆਪਾਂ ਆਈਏ ਸਾਡੇ ਜਿਹੜੇ ਦੋਸਤ ਸਾਡੇ ਜਿਹੜੇ ਦਰਸ਼ਕ ਆ ਉਹ ਇਹ ਚਾਹੁੰਦੇ ਹੁੰਦੇ ਆ ਕਿ ਸਾਨੂੰ ਕੁਛ ਨਾ ਕੁਛ ਅੱਜ ਦੇ ਜਿਹੜੇ ਖਾਸ ਮੁੱਦੇ ਆ ਉਹਨਾਂ ਬਾਰੇ ਜਾਣਕਾਰੀ ਦਿਓ ਸਭ ਤੋਂ ਪਹਿਲਾਂ ਤਾਂ ਆਪਾਂ ਜਾਣਕਾਰੀ ਜਿਹੜੀ ਹੈਗੀ ਆ ਉਹ ਲਵਾਂਗੇ ਕਿ ਕਿਸ ਤਰ੍ਹਾਂ ਚੱਲ ਰਿਹਾ ਅੱਜ ਕੱਲ੍ਹ ਇਮੀਗ੍ਰੇਸ਼ਨ ਦਾ ਸਟੇਟਸ ਕੀ ਹੈ ਇਸ ਵੇਲੇ ਨਵੀਂ ਜਿਹੜਾ ਬਣਿਆ ਪ੍ਰੈਜੀਡੈਂਟ ਆਪਣਾ ਇੱਥੇ ਜੋ ਬਾਈਡਨ ਆਏ ਆ ਉਸ ਤੋਂ ਬਾਅਦ ਤੁਸੀਂ ਕੀ ਸੋਚਦੇ ਹੋ ਵੀ ਇਮੀਗ੍ਰੇਸ਼ਨ ਨੂੰ ਫੈਸਿਲਿਟੀਜ਼ ਮਿਲੀ ਆ ਕੋਈ ਉਹ ਥੋੜ੍ਹਾ ਜਿਹਾ ਫਲੈਕਸੀਬਿਲਟੀ ਮਿਲੀ ਆ ਸਰ ਜਿਹੜਾ ਫਲੈਕਸੀਬਿਲਟੀ ਤਾਂ ਮਿਲੀ ਹੈ ਤੁਸੀਂ ਇਹ ਜ਼ਰੂਰ ਕਹਿ ਸਕਦੇ ਹੋ ਵੀ ਹੁਣ ਜਿਹੜਾ ਬਾਈਡਨ ਵਾਲੇ ਉਹਦੇ ਐਡਮਿਨਿਸਟ੍ਰੇਸ਼ਨ 'ਚ ਇੱਕ ਗੱਲ ਜ਼ਰੂਰ ਹੋ ਗਈ ਹੈ ਉਹ ਇਹ ਹੋ ਗਈ ਹੈ ਬਈ ਜਿਹੜੀ ਸਰਕਾਰ ਹੈ ਉਹ ਪ੍ਰਵਾਸ ਨੂੰ ਜਾਂ ਇਮੀਗ੍ਰੇਸ਼ਨ ਨੂੰ ਡਿਸਕਰੇਜ ਨਹੀਂ ਕਰ ਰਹੀ ਜੀ ਜੇ ਇਨਕਰੇਜ ਨਹੀਂ ਕਰ ਰਹੀ ਤਾਂ ਡਿਸਕਰੇਜ ਨਹੀਂ ਕਰ ਰਹੀ ਟਰੰਪ ਵਾਲੀ ਐਡਮਿਨਿਸਟ੍ਰੇਸ਼ਨ 'ਚ ਇਹ ਹੋ ਰਿਹਾ ਸੀ ਵੀ ਇਮੀਗ੍ਰੇਸ਼ਨ ਡਿਸਕਰੇਜ ਹੋ ਰਹੀ ਸੀ ਵੀ ਚਾਹੇ ਮੈਂ ਤੁਹਾਨੂੰ ਪ੍ਰੈਕਟੀਕਲ ਐਗਜ਼ਾਮਪਲ ਜੇ ਦਿੰਦਾ ਵੀ ਜਦ ਅੱਜ ਤੋਂ 2019 'ਚ ਜਾਂ 2020 'ਚ ਵੀ ਜੇ ਕਿਸੇ ਨੇ ਕੋਈ ਮੈਰਿਜ ਬੇਸ ਫੈਮਿਲੀ ਕੇਸ ਕਰਦਾ ਸੀ ਤਾਂ ਉਹਨਾਂ ਨੂੰ ਇਹ ਅਪਰੂਵ ਕਰਨਾ ਪੈਂਦਾ ਸੀ ਵੀ ਸਪਾਊਸ ਹੈ ਜਿਹੜਾ ਉਹਦੀ ਇੰਸ਼ੋਰੈਂਸ ਲੈਣੀ ਉਹ ਲੈਣੀ ਉਹ ਜਿਹੜੀਆਂ ਚੀਜ਼ਾਂ ਨੇ ਉਹ ਘੱਟ ਹੋ ਰਹੀਆਂ ਨੇ ਵੀ ਜਿਹੜੀ ਸਰਕਾਰ ਹੈ ਉਹ ਚਾਹੁੰਦੀ ਹੈ ਵੀ ਬੰਦੇ ਆਉਣ ਪਰ ਅਜੇ ਕਿਉਂਕਿ ਬਾਈਡਨ ਜਿਸ ਟਾਈਮ ਆਇਆ ਉਸ ਟਾਈਮ ਅਜੇ ਕੋਵਿਡ ਆ ਗਿਆ ਹਰ ਚੀਜ਼ ਬੈਕਲੋਗਡ ਹੈ ਜਿਸ ਚੀਜ਼ ਨੂੰ ਟਰੰਪ ਦੇ ਟਾਈਮ 'ਚ 5 ਮਹੀਨੇ ਲੱਗ ਰਹੇ ਸੀ ਉਹਨੂੰ 10 ਮਹੀਨੇ ਲੱਗ ਰਹੇ ਕਿਉਂਕਿ ਘੱਟ ਲੋਕ ਕੰਮ ਕਰ ਰਹੇ ਨੇ ਅਤੇ ਹਰ ਚੀਜ਼ ਬੈਕਲੋਗਡ ਹੈ ਇਕੱਲੀ ਇਮੀਗ੍ਰੇਸ਼ਨ ਵਾਲੇ ਸਿਸਟਮ 'ਚ ਨਹੀਂ ਹਰ ਸਿਸਟਮ 'ਚ ਚਾਹੇ ED ਚਾਹੇ ਹਰ ਚੀਜ਼ ਦਫ਼ਤਰ ਸਲੋ ਹੋਏ ਹਰ ਦਫ਼ਤਰ ਸਲੋ ਹੋਏ ਨੇ ਕਿਉਂਕਿ ਲਿਮਿਟਡ ਬੰਦੇ ਕੰਮ ਕਰ ਰਹੇ ਨੇ ਹੁਣ ਜਿਵੇਂ ਤੁਸੀਂ ਟਾਈਮ ਦੀ ਗੱਲ ਕੀਤੀ ਆ ਟਾਈਮ ਫਰੇਮ ਜਿਹੜਾ ਬਹੁਤ ਲੰਮਾ ਹੋ ਗਿਆ ਬਹੁਤ ਸਾਰੇ ਸਾਡੇ ਜਿਹੜੇ ਦਰਸ਼ਕ ਇਹ ਬੜੀ ਲੰਮੀ ਵੇਟਿੰਗ ਲਿਸਟ 'ਚ ਆ ਗਏ ਆ ਜਿਵੇਂ ਕਿ F4 ਜਿਹੜਾ ਵੀਜ਼ਾ ਇਸ ਵੇਲੇ ਉਹ ਕਹਿ ਰਹੇ ਕਿ ਅਗਸਤ 2005 ਚੱਲ ਰਿਹਾ ਜੀ ਆਲਰੇਡੀ ਸਾਲ ਡੇਢ ਸਾਲ ਬੈਕ 'ਤੇ ਹੋਇਆ ਹੋਇਆ ਅਤੇ ਜਿਹੜਾ ਹੁਣ ਜਿਵੇਂ ਵਿਆਹਾਂ ਦੇ ਕੇਸ ਹੈਗੇ ਆ ਹਾਂਜੀ ਕਿੰਨਾ ਕੁ ਟਾਈਮ ਲੱਗਦਾ ਉਹਨੂੰ ਸਰ ਜਿਹੜੇ ਵਿਆਹਾਂ ਦੇ ਕੇਸ ਸੀ ਬਿਨਾਂ ਕੋਵਿਡ ਤੋਂ ਪ੍ਰੀ ਕੋਵਿਡ ਟਾਈਮ 'ਚ ਉਹਨਾਂ ਨੂੰ ਜੇ ਸਿਟੀਜ਼ਨ ਸੀ ਤਾਂ 8 ਤੋਂ 10 ਮਹੀਨੇ 'ਚ ਵੀ ਸਾਡੇ ਕੇਸ ਹੋ ਜਾਂਦੇ ਸੀ ਜੀ ਜੀ ਅੱਜ ਦੇ ਟਾਈਮ 'ਚ ਇਹ ਹਾਲ ਹੈ ਬਈ 15-15 ਮਹੀਨੇ 16-17 ਮਹੀਨੇ ਸਿਟੀਜ਼ਨ ਨੂੰ ਵੀ ਲੱਗ ਰਹੇ ਨੇ ਜੀ ਜੀ ਇੰਟਰਵਿਊਆਂ ਆਉਣ ਲੱਗੀਆਂ ਫਰਵਰੀ 'ਚ ਲੋਕਾਂ ਦੇ ਇੰਟਰਵਿਊਆਂ ਸ਼ੁਰੂ ਹੋ ਗਈਆਂ ਇੰਨੇ ਇੰਡੀਆ ਕੋਵਿਡ ਵੱਧ ਗਿਆ ਬੰਬੇ ਸ਼ਟਡਾਊਨ ਹੋ ਗਿਆ ਦੂਜੀ ਇਹ ਗੱਲ ਹੋ ਗਈ ਵੀ ਹੁਣ ਚੱਕ ਕੇ ਜਿਹੜੀ ਕੌਂਸਲੇਟ ਹੈ ਪ੍ਰੋਸੈਸਿੰਗ ਹੈ ਉਹ ਦਿੱਲੀ ਤੋਂ ਬੰਬੇ ਲੈ ਗਿਆ ਕੌਂਸਲੇਟ ਪ੍ਰੋਸੈਸਿੰਗ ਦਾ ਮਤਲਬ ਹੈ ਜਦ ਕੇਸ ਨੂੰ ਕੰਪਲੀਟ ਹੋ ਕੇ ਚਲਾ ਗਿਆ NVC ਤੋਂ ਤਾਂ ਇੰਡੀਆ ਚਲਾ ਜਾਂਦਾ ਪਹਿਲਾਂ ਦਿੱਲੀ ਪ੍ਰੋਸੈਸਿੰਗ ਹੁੰਦੀ ਸੀ
ਹੁਣ ਇੱਕ ਤਾਂ ਬੰਦਿਆਂ ਨੂੰ ਪੰਜਾਬ ਤੋਂ ਬੰਬੇ ਜਾਣਾ ਪੈਂਦਾ, ਉਹ ਬੜੀ ਦਿੱਕਤ ਹੈ ਬਹੁਤ ਜ਼ਿਆਦਾ, ਇੱਕ ਖਾਸ ਕਰਕੇ ਕੋਵਿਡ ਦੇ ਟਾਈਮ, ਕੋਵਿਡ ਦੇ ਟਾਈਮ 'ਚ ਉੱਥੇ ਰਹਿਣ ਲਈ ਵੀ ਮੁਸ਼ਕਲ, ਜਾਣਾ ਜਾਣਾ ਵੀ ਮੁਸ਼ਕਲ, ਆਉਣਾ ਜਾਣਾ ਵੀ ਮੁਸ਼ਕਲ ਹੈ, ਇੱਕ ਬੰਦਾ ਤਾਂ ਜਾਂਦਾ ਨਹੀਂ, ਦੋ ਤਿੰਨ ਜਾਣੇ ਦੋ ਤਿੰਨ ਜਾਣਾ ਜਾਂਦੇ ਆ, ਮਤਲਬ ਆਪਣੇ ਜਿਵੇਂ ਹੁਣ ਫੈਮਿਲੀ ਹੈ, ਕਿਸੇ ਆਪਣੇ ਮਾਂ ਬਾਪ ਦਾ ਕੇਸ ਕੀਤਾ, ਉਹਨੇ ਬਜ਼ੁਰਗਾਂ ਨੇ ਪਹਿਲਾਂ ਸਾਰੀ ਏਅਰਪੋਰਟ ਵਾਲਾ ਸਾਰਾ ਕੁਝ ਦੇਖਣਾ, ਔਰ ਪ੍ਰਵਾਸ ਕਰਕੇ ਫੈਮਿਲੀਆਂ ਇੱਥੇ ਆ ਗਈਆਂ, ਉਹਨਾਂ ਲਈ ਬੜਾ ਦਿੱਕਤ ਹੈ। ਉਹਦੇ ਤੋਂ ਬਾਅਦ ਬੰਬੇ ਬੜੇ ਘੱਟ ਬੰਦਿਆਂ ਨਾਲ ਕੰਮ ਹੋ ਰਿਹਾ, ਇਸ ਕਰਕੇ ਜਿਹੜਾ ਜ਼ਿਆਦਾ ਟਾਈਮ ਹੈ ਉਹ ਘੱਟ ਰਿਹਾ। ਜੀ ਜੀ, ਘੱਟ ਰਿਹਾ ਦਾ ਮਤਲਬ ਕੀ ਹੈ, ਵੀ ਜੇ ਟਾਈਮ ਕਿਸੇ ਚੀਜ਼ ਨੂੰ 10 ਮਹੀਨੇ ਲੱਗਦੇ ਸੀ ਤਾਂ ਅੱਜ ਉਹਨੂੰ 15 ਤੋਂ 16 ਮਹੀਨੇ ਲੱਗ ਰਹੇ ਨੇ, ਜ਼ਿਆਦਾ ਵੀ ਲੱਗ ਰਹੇ ਨੇ। ਅਤੇ ਹੋਰ ਜਿਵੇਂ F4 ਕੈਟਾਗਰੀ ਦਾ ਕਿੰਨਾ ਕੁ ਟਾਈਮ ਚੱਲ ਰਿਹਾ? ਦੇਖੋ ਸਰ, F4 ਕੈਟਾਗਰੀ 'ਚ ਜੋ ਵੀਜ਼ਾ ਬੁਲੇਟਿਨ ਹੈ ਉਹ 2005 ਚੱਲ ਰਹੀ ਹੈ। ਵੀਜ਼ਾ ਬੁਲੇਟਿਨ ਇਹ ਦੱਸਣ ਤੋਂ ਪਹਿਲਾਂ ਵੀ ਵੀਜ਼ਾ ਵੀ 2000 ਉਹ ਤੋਂ ਆਉਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀਜ਼ਾ ਬੁਲੇਟਿਨ ਕੀ ਹੈ। ਸਿਰਫ US ਸਿਟੀਜ਼ਨ ਦੇ ਪੇਰੈਂਟਸ ਅਤੇ US ਸਿਟੀਜ਼ਨ ਦੀ ਘਰਵਾਲੀ ਅਤੇ ਜਾਂ US ਸਿਟੀਜ਼ਨ 21 ਸਾਲ ਤੋਂ ਘੱਟ ਵਾਲੇ ਬੱਚੇ, ਇਹ ਉਹ ਵੀਜ਼ਾਜ਼ ਨੇ ਜਿਨ੍ਹਾਂ ਨੂੰ ਕੋਈ ਨੰਬਰ ਨਹੀਂ ਜੀ ਲੱਗਦੇ। ਬਾਕੀਆਂ ਨੂੰ ਕੀ ਹੈ ਵੀ ਦੇਰ ਆਰ ਸਰਟਨ ਨੰਬਰ ਆਫ ਵੀਜ਼ਾਜ਼ ਦੈਟ ਹੈਜ਼ ਟੂ ਬੀ ਇਸ਼ੂਡ ਐਵਰੀ ਈਅਰ। ਪੰਜਾਬੀ 'ਚ ਦੱਸਦਾ ਵੀ ਜਿਹੜੇ F4 ਵਾਲੀ ਕੈਟਾਗਰੀ ਹੈ ਜਾਂ ਗ੍ਰੀਨ ਕਾਰਡ ਵਾਲਿਆਂ ਕੋਈ ਮੈਰਿਜ ਕਰਾ ਗਿਆ ਆ, ਉਹਦੇ ਵਿੱਚ ਸਿਰਫ ਸਰਟਨ 1000 ਵੀਜ਼ਾਜ਼ ਨੇ ਜਿਹੜੇ ਪ੍ਰੋਸੈਸ ਹੋਣੇ ਨੇ। ਹੁਣ 2005 ਚੱਲ ਰਿਹਾ, ਪਰ ਉਹ ਸਰਕਾਰ ਕੀ ਕਰ ਰਹੀ ਹੈ, ਉਹ ਨੰਬਰ ਤਾਂ ਅੱਗੇ ਕਰੀ ਜਾਂਦੀ ਹੈ ਵੀ ਜਿਵੇਂ ਹੁਣ ਅਗਸਤ 'ਚ ਆ ਗਿਆ ਜੀ ਜਨਵਰੀ 2005 ਆ ਜੂਗਾ, ਸਪਤੰਬਰ 'ਚ ਆ ਗਿਆ ਜੀ ਆਪਣਾ ਫਰਵਰੀ 2005 ਆ ਜੂਗਾ, ਪਰ ਐਕਚੁਅਲੀ ਕੁਛ ਮੂਵ ਹੀ ਨਹੀਂ ਹੋ ਰਿਹਾ। ਜਿਹੜੇ ਨੰਬਰਸ ਨੂੰ ਮੂਵ ਹੋਣ ਲਈ ਘੱਟੋ ਘੱਟ 1 ਸਾਲ ਲੱਗੂਗਾ, ਕਿਉਂਕਿ ਜਿਹੜੇ ਬੰਦਿਆਂ ਦੇ ਕੇਸ ਤੁਸੀਂ ਪਿੱਛੇ ਚਲੇ ਜਾਓ, ਜਨਵਰੀ 'ਚ ਕਿਸੇ ਦਾ ਕੇਸ ਅਪਰੂਵ ਹੋ ਗਿਆ, ਡਾਕੂਮੈਂਟਰੀ ਕੁਆਲੀਫਾਈ ਹੋ ਗਿਆ, ਜੀ ਜੀ, ਉਹ ਕੇਸ ਅਜੇ ਤੱਕ ਚਾਹੇ ਕੁਆਲੀਫਾਈ ਦਾ ਹੋ ਗਿਆ ਕੋਈ ਇੰਟਰਵਿਊ ਤੋਂ ਆਈ ਨਹੀਂ, ਪਹਿਲਾਂ ਉਹ ਕੇਸ ਉਹ ਹੋਣਗੇ। ਸਰਕਾਰ ਜਾਂ ਤਾਂ ਪ੍ਰੋਸੈਸਿੰਗ ਵੀ ਰੋਕਦੇ, ਸਰਕਾਰ ਨੇ ਜਿਹੜੀ ਪ੍ਰੋਸੈਸਿੰਗ ਉਹ ਤਾਂ ਰੋਕੀ ਨਹੀਂ, ਇੰਟਰਵਿਊ ਰੋਕੀਆਂ ਹੋਈਆਂ ਨੇ। ਇਸ ਕਰਕੇ ਉਹ ਜਿਹੜੀ F4 ਕੈਟਾਗਰੀ ਹੈ 2005 'ਤੇ ਖੜੀ ਹੈ, ਤੁਸੀਂ ਇਹ ਦੇਖ ਲਓ 15 ਸਾਲ ਲੱਗਣਗੇ। ਜੋ ਮੇਰਾ ਅਨੁਮਾਨ ਹੈ ਇਹਦੇ ਵਿੱਚ ਵੀ 15 ਤੋਂ 16 ਸਾਲ ਲੱਗਣਗੇ F4 ਵਾਲੀ ਕੈਟਾਗਰੀ ਨੂੰ ਆਉਣ ਵਾਲੇ ਟਾਈਮਾਂ, ਸ਼ਾਇਦ ਜ਼ਿਆਦਾ ਵੀ ਹੋ ਜਾਏ, ਕੁੱਲ ਮਿਲਾ ਕੇ ਸ਼ਾਇਦ ਜ਼ਿਆਦਾ ਵੀ ਹੋ ਜਾਏ। 15-16 ਤਾਂ ਹੁਣ ਵੀ ਲੱਗ ਰਹੇ ਨਾ? ਨਹੀਂ, 15-16 ਤਾਂ ਹੁਣ ਲੱਗ ਰਹੇ ਨੇ, ਉਹਨਾਂ ਦੀ 2005 ਦੇ ਉੱਧਰ ਜਦ ਤੱਕ ਬੰਦਾ 2005 ਵਾਲੇ ਨੇ, 2005 ਵਾਲੇ ਇੰਟਰਵਿਊ ਆਈ ਨਹੀਂ, ਉਹਨਾਂ ਨੂੰ 2-2 ਸਾਲ ਲੱਗਣਗੇ। ਹੁਣ ਇਹ ਤਾਂ ਹੁਣ ਇਹ ਦੱਸਦਾ ਜਦ ਕੋਵਿਡ ਕਦ ਖਤਮ ਹੁੰਦਾ ਅਤੇ ਕਦ ਅੱਗੇ ਉਹ ਹੁੰਦਾ। 15-16 ਸਾਲ ਤਾਂ ਅੱਜ ਦੇ ਟਾਈਮ 'ਚ ਲੱਗ ਰਹੇ ਨੇ, ਪਰ ਸ਼ਾਇਦ 1-2 ਸਾਲ ਹੋਰ ਵੱਧ ਜਾਣਾ। ਪਰ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ, ਕਈ ਵਾਰੀ ਕੋਈ ਪ੍ਰਸ਼ਾਸਨ ਜਿਹੜੇ ਹੁੰਦੇ ਜਿਵੇਂ ਕੋਈ ਪ੍ਰੈਜੀਡੈਂਟ, ਉਹ ਸਪੈਸ਼ਲ ਇੱਕ ਬੈਕਲੌਗ ਕੱਢਣ ਲਈ ਜਲਦੀ ਕਰਨ ਦਾ ਕੋਈ ਕਰ ਦਿੰਦੇ ਸਰ, ਉਹ ਤਾਂ ਜਾਂ ਚਲੋ ਜੀ ਜਲਦੀ ਛੇਤੀ ਕਰੋ ਸਰ, ਉਹ ਚੀਜ਼ ਤਾਂ ਹੋ ਗਈ ਜੇ ਕੋਵਿਡ ਜਾਊਗਾ। ਜੀ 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 ਜੀ, ਹਜੇ ਤਾਂ ਕਦੇ ਡੈਲਟਾ ਵੇਰੀਐਂਟ ਹੋ ਗਿਆ, ਕਦੇ ਐਲਫਾ ਵੇਰੀਐਂਟ ਹੋ ਗਿਆ, ਜਦ ਤੱਕ ਸਾਰਾ ਕੁਝ ਓਪਨ ਨਹੀਂ ਹੁੰਦਾ। ਇਹ ਵੀ ਨਹੀਂ ਵੀ ਕਲਾ US 'ਚ ਨਹੀਂ, ਇੰਡੀਆ 'ਚ ਵੀ ਤਾਂ ਓਪਨ ਹੋਣਾ। ਜਦ ਇੰਡੀਆ 'ਚ ਹੁਣ US 'ਚ ਤਾਂ ਚਲੋ ਓਪਨ ਹੋ ਅਜੇ ਹੋਣ ਲੱਗ ਗਿਆ, ਫਿਰ ਬੰਦ ਹੋਣ ਲੱਗ ਗਿਆ, ਪਰ ਇੰਡੀਆ 'ਚ ਸਿਰਫ 25% ਦਾ ਕੰਮ ਕਰ ਰਹੇ ਨੇ। ਮਤਲਬ ਜਿੱਥੇ ਸਟਾਫ ਜੇ 100 ਬੰਦੇ ਸੀ, ਅਜੇ 25 ਬੰਦੇ ਨਾਲ ਕੰਮ ਕਰ ਰਹੇ ਨੇ, ਅਤੇ ਉਹਨਾਂ ਦਾ ਟੈਫਿਰ ਉਹ ਕੰਮ ਜਿਹੜਾ ਟਾਈਮ ਹੈ ਵਧੂਗਾ ਹੀ ਵਧੂਗਾ ਜੀ। ਸਾਨੂੰ ਬਹੁਤ ਸਾਰੇ ਦਰਸ਼ਕਾਂ ਵਿੱਚੋਂ ਕਈ ਵਾਰੀ ਸਵਾਲ ਆਉਂਦੇ ਆ ਕਿ ਅਸੀਂ ਪੋਲੀਟੀਕਲ ਅਸਾਇਲਮ ਇੱਥੇ ਅਪਲਾਈ ਕੀਤਾ ਹੋਇਆ ਅਤੇ ਕੇਸ ਸਾਡਾ ਪਾਸ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ, ਅਤੇ ਕੀ ਉਹ ਵਿਆਹ ਕਰਾਉਣ ਲਈ ਐਲੀਜੀਬਲ ਹੁੰਦੇ ਆ ਇੱਥੇ? ਸਰ ਉਹ ਵਿਆਹ ਤਾਂ ਕਰਾ ਸਕਦੇ ਨੇ, ਹੁਣ ਇਸ ਸਵਾਲ ਦੇ ਵਿੱਚ ਅੱਗੇ 2 ਸਵਾਲ ਆ ਜਾਂਦੇ ਨੇ। ਤੁਸੀਂ ਅਮਰੀਕਾ ਆ ਗਏ ਅਸਾਇਲਮ 'ਤੇ, ਅਸਾਇਲਮ ਅਪਲਾਈ ਕਰਦੇ ਜੀ, ਜੇ ਤਾਂ ਤੁਹਾਡਾ ਕੇਸ ਥੱਲੇ ਇਮੀਗ੍ਰੇਸ਼ਨ ਕੋਰਟ 'ਚ ਨਹੀਂ ਹੈ, ਸਿਰਫ ਇਮੀਗ੍ਰੇਸ਼ਨ ਆਫਿਸ 'ਚ ਹੈ, ਜਦ ਇਮੀਗ੍ਰੇਸ਼ਨ ਆਫਿਸ 'ਚ ਤੁਹਾਡਾ ਕੇਸ ਹੈ ਤਾਂ ਤੁਸੀਂ ਜੇ US ਸਿਟੀਜ਼ਨ ਨਾਲ ਵਿਆਹ ਕਰਾ ਲੈਂਦੇ ਹੋ, ਤੁਸੀਂ ਇਮੀਗ੍ਰੇਸ਼ਨ ਆਫਿਸ ਤੋਂ ਆਪਣਾ ਕੇਸ ਵਾਪਸ ਲੈ ਸਕਦੇ ਹੋ, ਅਤੇ ਨਾਲ ਜਿਹੜਾ ਤੁਹਾਡਾ ਐਡਜਸਟਮੈਂਟ ਪੈਰਲਲ ਵੀ ਨਹੀਂ ਚੱਲ ਸਕਦਾ। ਤੁਸੀਂ ਉਹਨਾਂ ਨੂੰ ਕਹਿ ਦਿੰਦੇ ਹੋ ਵੀ ਮੇਰਾ ਜਿਹੜਾ ਸਪਾਊਸ ਹੈ ਉਹ ਹੁਣ US ਸਿਟੀਜ਼ਨ ਹੈ, ਮੈਂ ਉਹਦਾ ਕੇਸ ਫਾਈਲ ਕਰ ਰਿਹਾ ਅਤੇ ਇਹ ਮੇਰਾ ਕੇਸ ਉਹਨੂੰ ਸਟੋਪ ਕਰ ਦਿਓ। ਜਿਹੜੀ ਅਸਾਇਲਮ ਹੈ ਉਹ ਕਦੀ ਵੀ ਵਾਪਸ ਨਹੀਂ ਲਈ ਜਾ ਸਕਦੀ ਜੀ, ਉਹ ਸਟੋਪ ਕਰੀ ਜਾਂਦੀ ਹੈ। ਅਸਾਇਲਮ ਦੀ ਪ੍ਰੋਸੈਸਿੰਗ ਬੰਦ ਹੋ ਗਈ ਤੁਹਾਡੀ ਅਤੇ ਗ੍ਰੀਨ ਕਾਰਡ ਤੁਹਾਨੂੰ ਉੱਥੇ ਮਿਲ ਗਿਆ, ਪਰ ਜੇ ਤੁਹਾਡਾ ਕੇਸ ਇਮੀਗ੍ਰੇਸ਼ਨ ਕੋਰਟ 'ਚ ਹੈ ਤਾਂ ਤੁਹਾਨੂੰ ਵਾਪਸ ਹੀ ਜਾਣਾ ਪਊਗਾ, ਹੋਰ ਉਹਦਾ ਕੋਈ ਹੱਲ ਨਹੀਂ ਹੈਗਾ। ਤਾਂ ਯੂਜਲੀ ਕਿੰਨਾ ਕੁ ਟਾਈਮ ਲੱਗ ਜਾਂਦਾ ਜੇ ਕੋਈ ਸਿਟੀਜ਼ਨ ਨਾਲ ਵਿਆਹ ਕਰਾਉਂਦਾ? ਅਤੇ ਸਰ ਜੇ ਹੁਣ ਸਿਟੀਜ਼ਨ ਲਈ ਵਿਆਹ ਕਰਦਾ, ਹੁਣ ਇਹ ਡਿਪੈਂਡ ਕਰਦਾ ਵੀ ਜੇ ਤਾਂ ਤੁਹਾਡਾ ਸਪਾਊਸ ਇੰਡੀਆ 'ਚ ਹੈ ਤਾਂ ਉਹੀ 14-15 ਮਹੀਨੇ ਲੱਗ ਜਾਂਦੇ ਨੇ ਜੋ ਅੱਜ ਦੇ ਟਾਈਮ 'ਚ। ਜੇ ਤੁਸੀਂ ਤੁਹਾਡਾ ਸਪਾਊਸ B1 B2 ਦੇ ਅਮਰੀਕਾ ਆ ਗਿਆ, ਉਹ ਤੋਂ ਬਾਅਦ ਅਸਾਇਲਮ ਵਾਲਾ ਕੋਈ ਵਿੱਚ ਪੰਗਾ ਨਹੀਂ, ਸਿੱਧਾ ਕਲੀਅਰ ਕੱਟ ਕੇਸ ਹੈ, ਤਾਂ ਉਹਨੂੰ 8-10 ਮਹੀਨੇ ਲੱਗਦੇ ਨੇ। ਸਾਡੇ ਵਾਲੇ ਕੇਸਿਸ 'ਚ ਅਸੀਂ ਇਹ ਜ਼ਰੂਰ ਪ੍ਰੈਫਰ ਕਰਦੇ ਨੇ ਵੀ ਜਿਹੜਾ ਸਾਡਾ ਅਟਰਨੀ ਹੈ ਉਹ ਨਾਲ ਜਾਵੇ ਕੇਸ 'ਚ, ਤਾਂ ਕਿ ਉਹਦੇ ਵਿੱਚ ਚਾਹੇ
अटर्नी थोड़े परसनल मैटर दी जवाब नहीं दे सकता, पर जब तुसी अपने वकील दे नाल जांदे हो, आ मिस्टर कर खोलमैन ने हर टाइम साडे इंटरव्यूज ने नाल जांदे ने, उहदे विच इह फर्क पै जांदा है वी इक जिहड़ा ऑफिसर आ उहनूं इह गल पता लग रही है वी इक अटर्नी इक गवाह उत्थे नाल बैठे आ जिहड़ा सारी चीज़ नूं वॉच आउट कर रहा वी जे कुछ गलत हुंदा है तां असीं इहनूं टोक सकदे हां। ਜਿਵੇਂ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਕਿ ਬੰਦੇ ਨੇ ਸਿਟੀਜ਼ਨ ਲੈਣਾ, ਸਿਟੀਜ਼ਨਸ਼ਿਪ ਅਪਲਾਈ ਕਰਨਾ ਜੀ, ਪਰ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਊਂਡ ਆ ਜਾਂ ਕੋਈ ਉਹਦੇ ਕੋਲ ਕ੍ਰਿਮੀਨਲ ਹੋ ਗਿਆ ਜਾਂ ਕੋਈ, ਕਈ ਵਾਰੀ ਛੋਟੀਆਂ ਗੱਲਾਂ ਵੀ ਵੱਡੀਆਂ ਉੱਥੇ ਕਰ ਦਿੰਦੇ ਆ, ਜਿਸ ਤਰ੍ਹਾਂ ਕਿ ਕੋਈ ਸਟੋਰ 'ਤੇ ਬੰਦਾ ਕੰਮ ਕਰ ਰਿਹਾ ਜੀ, ਉਹਨੇ ਕੋਈ ਅੰਡਰੇਜ ਬੀਅਰ ਵੇਚ ਦਿੱਤੀ ਜਾਂ ਸ਼ਰਾਬ ਵੇਚ ਦਿੱਤੀ ਅਤੇ ਉਹਨੂੰ ਉਹ ਟਿਕਟ ਮਿਲ ਗਈ, ਉਦੋਂ ਉਹਨੂੰ ਵੀ ਕ੍ਰਿਮੀਨਲ ਗਿਣਿਆ ਜਾਂਦਾ ਰਾਈਟ ਜੀ, ਬਿਲਕੁਲ ਹੋ ਜਾਂਦਾ ਜੀ। ਉਹ ਕੱਲ ਨੂੰ ਸਿਟੀਜ਼ਨ ਅਪਲਾਈ ਕਰਦਾ ਕੀ ਉਹ 'ਤੇ ਇਫੈਕਟ ਪੈਂਦਾ? ਬਿਲਕੁਲ ਪੈਂਦਾ ਜੀ, ਇਸ ਸਵਾਲ ਦਾ ਜਵਾਬ ਮੈਂ ਇਹਨੂੰ ਕਰਕ ਨੂੰ ਕਹੂੰਗਾ ਤਾਂ ਦੱਸੂਗਾ। ਸੋ ਹੀ ਇਜ਼ ਟ੍ਰਾਈਂਗ ਟੂ ਐਸਕ ਯੂ ਵਾਟ ਹੈਪਨਸ ਇਫ ਸਮਬਡੀ ਹੈਜ਼ ਅ ਰੈਕਰਡ ਐਂਡ ਹੀ ਅਪਲਾਈਜ਼ ਫੋਰ N-400, ਵਾਟ ਵੁੱਡ ਵੀ ਡੂ? ਸੋ ਵੈਲ ਫਰਸਟ ਵੀ ਵਾਂਟ ਟੂ ਕਲੀਨ ਦ ਰੈਕਰਡ, ਇਟਸ ਕਾਲਡ ਐਨ ਐਕਸਪੰਜਮੈਂਟ। ਇਜ਼ ਦੈਟ ਪੋਸੀਬਲ, ਯੂ ਕੈਨ ਕਲੀਨ ਇਟ? ਓ ਯਾ, ਯਾ, ਵੀ ਹੈਵ ਡਨ ਦੈਟ ਬਿਫੋਰ ਵਿਦ ਬੋਥ ਮਿਸਡੀਮੀਨਰਸ ਐਂਡ ਫੈਲਨੀਸ। You know, with felonies, it's a little bit more difficult, but it can be done. But usually, a lot of people do have misdemeanors, so we do that a lot, actually. Is it possible, right? Yeah, and well, you have to be off for probation, and you have to have paid all your court fines. And I would say it takes anywhere from, 3 to 4 months for that to finalize. Not too long, right? Yeah, well, in the Superior Court. Okay. So it's so good. Yeah. Okay. So ਅੱਜ ਕੱਲ੍ਹ ਜਿਵੇਂ ਬਾਰਡਰ 'ਤੇ ਕਾਫੀ ਹੁਣ ਨਵਾਂ ਇੱਕ ਆਰਡਰ ਹੋਇਆ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਅਮੈਰੀਕਾ ਦੇ, ਕਿ ਉੱਥੇ ਜਿਹੜੇ ਸਾਊਥ ਅਮੈਰੀਕਨ ਕੰਟਰੀਜ਼ ਹੈ ਜੀ, ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ ਜੇ ਕੋਈ ਆਊਗਾ ਉੱਥੋਂ, ਕੀ ਜਿਹੜੇ ਥਰੂ ਉਹ ਉਹਨਾਂ ਕੰਟਰੀਆਂ ਤੋਂ ਜੇ ਇੰਡੀਅਨਸ ਵੀ ਆ ਜਾਂਦਾ ਉਹਨਾਂ 'ਤੇ ਵੀ ਇਹ ਇਫੈਕਟ ਪਿਆ? ਸਰ ਉਹ ਜਿਹੜਾ ਇੰਡੀਅਨਸ ਵਾਲੀ ਗੱਲ ਹੈ ਉਹਦੇ 'ਤੇ ਇੰਨਾ ਇਫੈਕਟ ਨਹੀਂ ਪਿਆ, ਜਿਹੜੇ ਮੋਸਟ ਆਫ ਦਾ ਰੂਲਸ ਨੇ ਇਮੀਗ੍ਰੇਸ਼ਨ ਵਾਲੇ ਇਹ ਅਜੇ ਰੂਲਸ ਇੰਪਲੀਮੈਂਟ ਹੋ ਵੀ ਰਹੇ ਨੇ ਨਹੀਂ ਵੀ ਹੋ ਰਹੇ ਨੇ, ਜਿਹੜਾ ਆਲਰੇਡੀ ਇਹਨਾਂ ਨੇ ਸ਼ੁਰੂ ਕਰ ਦਿੱਤੇ ਨੇ ਪਰ ਉਹਦੇ ਵਿੱਚ ਜਿਹੜੀ ਗੱਲ ਹੈ ਨਾ, ਜਿਹੜੀ ਆਪਾਂ ਡਿਪੋਰਟੇਸ਼ਨ ਵਾਲੀ ਗੱਲ ਕਰੀਏ, ਇਮੀਗ੍ਰੇਸ਼ਨ ਰੂਲਸ ਵਾਲੀ ਗੱਲ ਕਰੀਏ, ਜਿਹੜੀ ਗਵਰਨਮੈਂਟ ਹੈ ਨਾ ਜੀ, ਉਹਨਾਂ ਨੇ ਹਰ ਚੀਜ਼ ਨੂੰ, ਟਰੰਪ ਐਡਮਿਨਿਸਟ੍ਰੇਸ਼ਨ ਨੇ ਇੰਨੇ ਕੁ ਰੂਲਸ ਹੌਚਪੌਚ ਕਰ ਦਿੱਤੇ ਸੀ ਵੀ ਉਹਨਾਂ ਨੂੰ ਠੀਕ ਕਰਨ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੀ ਪਹਿਲੀ ਐਡਮਿਨਿਸਟ੍ਰੇਸ਼ਨ ਸੀ ਉਹ ਇਮੀਗ੍ਰੇਸ਼ਨ ਡਿਸਕਰੇਜ ਕਰ ਰਹੀ ਸੀ, ਜਿਹੜੀ ਇਹ ਐਡਮਿਨਿਸਟ੍ਰੇਸ਼ਨ ਹੈ ਚਾਹੇ ਇਨਕਰੇਜ ਨਹੀਂ ਕਰ ਰਹੀ, ਅਜੇ ਸਾਰੇ ਰੂਲਸ ਨੂੰ ਮੈਂਡ ਕਰ ਰਹੀ ਹੈ, ਠੀਕ ਕਰ ਰਹੀ ਹੈ ਤਾਂ ਕਿ ਉਹ ਇਮੀਗ੍ਰੈਂਟ ਫਰੈਂਡਲੀ ਬਣ ਸਕਣ। ਕਈ ਵਾਰੀ ਸਾਡੇ ਦਰਸ਼ਕਾਂ 'ਚੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਹੁੰਦੇ ਆ ਕਿ ਉਹ ਉਹਨਾਂ ਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ ਅਤੇ ਉਹ ਸਿਟੀਜ਼ਨਸ਼ਿਪ ਅਪਲਾਈ ਕਰਨਾ ਚਾਹੁੰਦੇ ਆ, ਕੀ ਇਸ ਤਰ੍ਹਾਂ ਦਾ ਕੋਈ ਪ੍ਰੋਸੀਜਰ ਹੈਗਾ ਕਿ ਉਹ? ਹਾਂਜੀ, ਵਿਦਆਊਟ ਇੰਗਲਿਸ਼ ਜਿਹੜਾ? ਹਾਂਜੀ, ਉਹਦਾ ਪ੍ਰੋਸੀਜਰ ਹੈਗਾ ਜੀ, ਜਿਹੜਾ ਹੈਗਾ ਆਪਣੇ ਜਿਹਨਾਂ ਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ ਪਰ ਕੋਈ ਮੈਂਟਲ ਡਿਸਬਿਲਿਟੀ ਹੈ, ਜਿਵੇਂ ਹੁਣ ਏਜਡ ਬੰਦੇ ਨੇ ਉਹਦੇ ਵਿੱਚ ਜਿਵੇਂ 60s 70s 60s ਤਾਂ ਨਹੀਂ ਮੈਂ ਕਹੂੰਗਾ, ਜਿਹੜਾ 70+ ਨੇ ਉਹਨਾਂ ਵਿੱਚ ਉਹਨਾਂ ਦਾ ਡਾਕਟਰ ਹੈ ਜਿਹੜਾ ਉਹ ਫਾਰਮ N-600 ਭਰ ਸਕਦਾ, ਉਹਦੇ ਵਿੱਚ ਵਕੀਲ ਦਾ ਰੋਲ ਉੱਥੋਂ ਹੈ ਜਾਂ ਡਾਕਟਰ ਨੇ ਫਾਰਮ ਭਰ ਕੇ ਦੇ ਦਿੱਤਾ, ਅਸੀਂ ਉਹਨੂੰ ਫਾਰਮ ਦੇ ਸਕਦੇ ਹਾਂ, ਉਹ ਜਿਹੜਾ ਫਾਰਮ ਹੈ ਉਹ ਆਪਣੇ ਡਾਕਟਰ ਕੋਲ ਲੈ ਕੇ ਜਾਊਗਾ, ਉਸ ਤੋਂ ਬਾਅਦ ਡਾਕਟਰ ਉਹਦੀ ਮੈਡੀਕਲ ਹਿਸਟਰੀ ਦੇਖ ਕੇ ਉਹ ਲਿਖੂਗਾ, ਜੇ ਇਮੀਗ੍ਰੇਸ਼ਨ ਵਾਲੇ ਉਹ ਫਾਰਮ ਅਕਸੈਪਟ ਕਰ ਲੈਂਦੇ ਨੇ ਤਾਂ ਜਿਹੜਾ ਹੈਗਾ ਨੈਕਸਟ ਸਟੈਪ ਹੋ ਜਾਂਦਾ ਹੈ। ਫਿਆਂਸੇ ਵੀਜ਼ਾ ਨੂੰ ਅੱਜ ਕੱਲ੍ਹ ਕਿੰਨਾ ਕੁ ਟਾਈਮ ਲੱਗ ਰਿਹਾ? ਸਰ ਫਿਆਂਸੀ ਵੀਜ਼ਾ ਨੂੰ ਉਹੀ ਗੱਲ ਆ ਗਈ, ਬਿਨਾਂ ਪਹਿਲਾਂ ਕੋਵਿਡ ਤੋਂ 6 ਤੋਂ 8 ਮਹੀਨੇ ਲੱਗਦੇ ਸੀ। ਓਕੇ ਓਕੇ, ਹੁਣ ਉਹ ਜਿਹੜੀ ਚੀਜ਼ ਹੈ, ਮੇਰੇ ਕੋਲ ਇਹੋ ਜਿਹੇ ਕੇਸਿਸ ਸਾਡੇ ਕੋਲ ਐਵੇਂ ਪਏ ਨੇ ਬਈ 6 ਮਹੀਨੇ ਹੋ ਗਏ ਫਿਆਂਸੀ ਵੀਜ਼ਾ ਅਪਰੂਵ ਹੋ ਗਿਆ, ਅੱਗੇ ਕੁਛ ਵੀ ਨਹੀਂ ਹੋਇਆ ਉਹ ਕੋਵਿਡ ਕਰਕੇ। ਵੈਸੇ ਜਿਹੜਾ ਫਿਆਂਸੀ ਵੀਜ਼ਾ, ਅਸੀਂ ਫਿਆਂਸੀ ਵੀਜ਼ਾ ਉੱਥੇ ਫਾਇਲ ਕਰਨ ਦੀ ਇਨਕਰੇਜ ਕਰਦੇ ਹਾਂ ਜਿੱਥੇ ਪਹਿਲੀ ਮੈਰਿਜ ਹੋਵੇ, ਸੇਮ ਏਜ ਗਰੁੱਪ ਹੋਵੇ, ਸੇਮ ਨੈਸ਼ਨੈਲਿਟੀ ਸੇਮ ਐਥਨੈਸਿਟੀ ਹੋਵੇ, ਉਹਦੇ ਨਾਲ ਇਹ ਫੈਂਸੀ ਵੀਜ਼ਾ ਅਪਰੂਵ ਹੁੰਦੇ ਆ, ਕਿਉਂਕਿ ਨਹੀਂ ਇਮੀਗ੍ਰੇਸ਼ਨ ਵਾਲੇ ਕਈ ਵਾਰੀ ਕੇਸ ਹੋਲਡ 'ਤੇ ਪਾ ਲੈਂਦੇ ਨੇ, ਫਿਰ ਉਹ 2-4-6-6 ਮਹੀਨੇ ਕੇਸ ਇਮੀਗ੍ਰੇਸ਼ਨ ਹੋਲਡ 'ਤੇ ਪਿਆ ਰਹਿੰਦਾ, ਉਹ ਕੇਸ ਅਮਰੀਕਾ ਵਾਪਸ ਭੇਜ ਦਿੰਦੇ ਨੇ, ਸ਼ੱਕ ਦੀ ਨਿਗਾਹ ਦੇਖਦੇ ਇੰਨੇ ਨੂੰ ਕੇਸ ਵਾਪਸ ਭੇਜ ਦਿੰਦੇ ਨੇ, ਇੰਨੇ ਜਿਹੜੀ ਫੈਂਸੀ ਵੀਜ਼ਾ ਦੀ ਅਪਰੂਵਲ ਹੈ ਉਹ 8 ਮਹੀਨੇ ਦੀ ਐਕਸਪਾਇਰ ਹੋ ਜਾਂਦੀ ਹੈ। ਜੀ ਜੀ ਜੀ, ਜੇ ਤਾਂ ਏਜਿਸ ਸਿਮਿਲਰ ਹੋਣ ਤਾਂ ਮੈਂ ਕਹੂੰਗਾ ਦਰਸ਼ਕਾਂ ਨੂੰ ਵੀ ਤਾਂ ਫੈਂਸੀ ਵੀਜ਼ਾ ਅਪਲਾਈ ਕਰੋ, ਨਹੀਂ ਫੈਂਸੀ ਵੀਜ਼ਾ ਅਪਲਾਈ ਕਰਨ ਦੀ ਜਗ੍ਹਾ ਵਿਆਹ ਵਾਲਾ ਕੇਸ ਅਪਲਾਈ ਕਰਿਆ ਜਾਵੇ, ਮੈਰਿਜ ਕਰਾਈ ਜਾਵੇ, ਉਹ ਜ਼ਿਆਦਾ ਵਧੀਆ। ਜੀ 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 ਜੀ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਗ੍ਰੀਨ ਕਾਰਡ ਹੋਲਡਰ ਦਾ ਸਪਾਊਸ ਹੁੰਦਾ
या सिटीजनशिप जिहड़े होल्डर उन्हां कोल उन्हां दा स्पाउस हुंदा, जे दोवां चों जिहड़ा कोई अप्लाई करदा अपने स्पाउस लई, दोवां दा की डिफरेंस है, की टाइम दा कोई इफेक्ट पैंदा इहदे नाल? सर देखो, जिहड़ा सिटीजनशिप है उहनूं सरकार हमेशा अपनी हैगी उहनूं प्रायोरिटी दिंदी दिंदी है। ओके, पर हुण इह क्वेश्चन मैनूं क्लाइंट्स भी पुछदे ने, दर्शक भी पुछदे ने सानूं आउंदे ने, पर उहदा जिहड़ा साडा जवाब है उहदे विच इही है ਬਈ ਜਿਹੜਾ ਸਿਟੀਜ਼ਨ ਵਾਲਾ ਹੈ ਉਹਨੂੰ ਲੱਗਦੇ ਨੇ 12-15 ਮਹੀਨੇ, ਜਿਹੜਾ ਗ੍ਰੀਨ ਕਾਰਡ ਵਾਲਾ ਉਹਨੂੰ 2 ਸਾਲ ਲੱਗ ਜਾਂਦੇ ਨੇ, ਕਿਉਂਕਿ ਜਿਹੜੀ ਪਹਿਲੀ ਪਟੀਸ਼ਨ ਹੈ ਜਿਹੜੀ ਉਹ 6-8 ਮਹੀਨੇ 'ਚ ਪਰੂਵ ਹੋਣੀ ਹੈ, ਉਹ 1.5 ਸਾਲ 'ਚ ਪਰੂਵ ਹੁੰਦੀ ਹੈ, 4-5 ਮਹੀਨੇ ਵੀਜ਼ਾ ਸੈਂਟਰ ਲੈ ਲੈਂਦਾ ਜੀ ਜੀ, ਇਸ ਕਰਕੇ 2 ਸਾਲ ਲੱਗ ਜਾਂਦੇ। ਕਪੂਰ ਸਾਹਿਬ ਮੈਨੂੰ ਇਹ ਦੱਸੋ ਕਿ ਤੁਸੀਂ ਜਿਹੜਾ H-1 ਵੀਜ਼ਾ ਵਗੈਰਾ ਉਹ ਵੀ ਹੈਂਡਲ ਕਰਦੇ? ਨਹੀਂ ਸਰ, ਅਸੀਂ H-1 ਵੀਜ਼ਾ ਨਹੀਂ ਹੈਂਡਲ ਕਰਦੇ, ਜਿਹੜੀ ਸਾਡੀ ਸਪੈਸ਼ਲਿਟੀ ਹੈ ਉਹ ਹੈਗੀ ਫੈਮਿਲੀ ਇਮੀਗ੍ਰੇਸ਼ਨ, ਸਿਟੀਜ਼ਨਸ਼ਿਪ ਅਤੇ ਗ੍ਰੀਨ ਕਾਰਡ ਦੀ। ਜਿਹੜਾ ਆਪਣਾ ਕਾਰਪੋਰੇਟ ਇਮੀਗ੍ਰੇਸ਼ਨ ਹੈ H-1 ਹੈ, ਉਹ ਇੱਕ ਡਿਫਰੈਂਟ ਐਨੀਮਲ ਹੈ, ਅਸੀਂ ਉਹ ਕਰਦੇ ਹਾਂ ਵੀ ਅਸੀਂ ਉਹੀ ਚੀਜ਼ ਕਰੀਏ ਜਿੱਥੇ ਸਾਡੀ ਸਪੈਸ਼ਲਾਈਜੇਸ਼ਨ ਹੋਵੇ ਜੀ ਜੀ, ਜਾਂ ਜਿਹੜਾ ਤੁਸੀਂ ਪਹਿਲਾਂ ਕਿਹਾ ਜਿਵੇਂ ਕਿਸੇ ਦਾ ਕ੍ਰਿਮੀਨਲ ਰੈਕਰਡ ਹੈ ਅਤੇ ਉਹਦੀ ਸਿਟੀਜ਼ਨਸ਼ਿਪ ਕਰਨੀ ਹੈ, ਸਾਡੇ ਕੋਲ ਉਹੋ ਜਿਹੇ ਕੇਸਿਸ ਨੇ ਜਿਨ੍ਹਾਂ ਕੋਲ ਆਪਣੀ ਕਮਿਊਨਿਟੀ 'ਚ ਤਾਂ ਘੱਟ ਨੇ, ਹਿਸਪੈਨਿਕ ਕਮਿਊਨਿਟੀ 'ਚ ਅਸੀਂ ਆਪਣਾ ਉਹ ਕੀਤਾ ਹੈ, ਸਿਟੀਜ਼ਨਸ਼ਿਪ ਕੀਤੀ ਹੈ, ਉਹਦੇ ਤਿੰਨ ਫੈਲਨੀ, ਹਾਊ ਮਚ ਫੈਲਨੀ ਡਿਡ ਬਲੰਕ ਦ ਕਰਮਨ ਲੇਡੀ ਹੈਡ? ਉਹਦੇ 3 ਫੈਲਨੀ ਸੀ ਜੀ, ਅਸੀਂ ਪਹਿਲਾਂ ਉਹਦਾ ਰੈਕਰਡ ਕਲੀਨ ਕਰਿਆ, ਉਸ ਤੋਂ ਐਕਸਪੰਜ ਕਰਿਆ, ਉਸ ਤੋਂ ਬਾਅਦ ਉਹਦੀ ਸਿਟੀਜ਼ਨਸ਼ਿਪ ਕਰੀ ਅਤੇ ਹੁਣ ਸਿਟੀਜ਼ਨਸ਼ਿਪ ਮਿਲ ਗਈ ਜੀ ਉਹਨੂੰ। ਕਈ ਵਾਰੀ ਬਾਹਰਲੇ ਕੰਟਰੀ ਜਿਸ ਤਰ੍ਹਾਂ ਕੈਨੇਡਾ ਜਾਂ ਇੰਗਲੈਂਡ ਦਾ ਜਾਂ ਕੋਈ ਹੋਰ ਇਟਲੀ ਵਗੈਰਾ ਕੰਟਰੀਜ਼ ਹੈਗੇ ਆ, ਉੱਥੋਂ ਲੋਕ ਮੂਵ ਹੋ ਕੇ ਇੱਧਰ ਆਉਣਾ ਚਾਹੁੰਦੇ ਆ, ਅਤੇ ਪੱਕੇ ਹੋਣ ਦਾ ਕੀ ਤਰੀਕਾ? ਸਰ ਜਿਹੜੇ ਆਪਣੇ ਕੰਟਰੀਜ਼ ਨੇ ਉਹ ਟ੍ਰੀਟੀ ਕੰਟਰੀਜ਼ ਕਹਿੰਦੇ ਨੇ, ਕੈਨੇਡਾ, ਇੰਗਲੈਂਡ, ਇਟਲੀ, ਜੇ ਤੁਹਾਡੇ ਕੋਲ ਉਸਦਾ ਪਾਸਪੋਰਟ ਹੈ, ਗ੍ਰੀਨ ਕਾਰਡ ਨਹੀਂ, ਜੇ ਤੁਹਾਡੇ ਕੋਲ ਉਸਦਾ ਪਾਸਪੋਰਟ ਹੈ, ਤੁਸੀਂ $1.5-2 ਲੱਖ ਇਨਵੈਸਟ ਕਰਦੇ ਹੋ, ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਹੈ। ਸਾਡੇ ਕੋਲ ਕਈ ਇਹੋ ਜਿਹੇ ਕਲਾਇੰਟਸ ਨੇ ਸਾਡੀ ਫਰਮ ਕੋਲ ਜਿਹੜੇ ਪਿਛਲੇ 6-6, 8-8 ਸਾਲ ਤੋਂ ਸਾਡੇ ਨਾਲ ਨੇ, ਉਹ ਜਿਹੜਾ ਵਰਕ ਪਰਮਿਟ ਹੈ ਉਹ 2-2, 3-3 ਸਾਲ ਬਾਅਦ ਰਿਨਿਊ ਹੋ ਜਾਂਦਾ, ਕਿਸੇ ਦੀ 2 ਸਾਲ ਦੀ ਹੋਇਆ, ਕਿਸੇ ਦੀ 3 ਸਾਲ ਦੀ ਹੈ, ਪਰ ਉਹਦਾ ਗ੍ਰੀਨ ਕਾਰਡ ਨਹੀਂ ਮਿਲਦਾ। ਹਾਂ, ਜੇ ਤੁਸੀਂ ਗ੍ਰੀਨ ਕਾਰਡ ਲੈਣਾ ਤਾਂ ਤੁਹਾਨੂੰ ਪਹਿਲਾਂ $9 ਲੱਖ ਸੀ, ਟਰੰਪ ਨੇ ਕਰ ਦਿੱਤਾ ਸੀ, ਹੁਣ ਉਹ ਵਾਪਸ $5 ਲੱਖ ਹੋ ਗਿਆ। ਤੁਸੀਂ $5 ਲੱਖ ਇਨਵੈਸਟ ਕਰਨੇ ਆ ਅਤੇ 10 ਜੋਬਸ ਕ੍ਰੀਏਟ ਕਰਨੀਆਂ, ਉਹਦੇ ਬੇਸ 'ਤੇ ਤੁਹਾਨੂੰ ਗ੍ਰੀਨ ਕਾਰਡ ਮਿਲ ਜਾਂਦਾ, ਤੁਹਾਨੂੰ ਅਤੇ ਤੁਹਾਡੀ ਫੈਮਿਲੀ ਤੋਂ 21 ਸਾਲ ਦੇ ਘੱਟ ਬੱਚਿਆਂ ਨੂੰ ਜੀ। ਜੀ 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 ਕਪੂਰ ਸਾਹਿਬ, ਬਹੁਤ ਸਾਰੀਆਂ ਵਧੀਆ ਗੱਲਾਂ ਤੁਸੀਂ ਜਿਹੜੀਆਂ ਇਮੀਗ੍ਰੇਸ਼ਨ ਸੰਬੰਧੀ ਸੀਗੀਆਂ ਭਰਪੂਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ, ਅਤੇ ਅਸੀਂ ਪਹਿਲਾ ਪ੍ਰੋਗਰਾਮ ਸੀ, ਇਹਨੂੰ ਹੌਲੀ ਹੌਲੀ ਹੋਰ ਵੀ ਇਹਨੂੰ ਕਮੈਂਟ ਕਰਾਂਗੇ, ਕੁਛ ਨਾ ਕੁਛ ਨਵੀਆਂ ਚੀਜ਼ਾਂ ਜਿਹੜੀਆਂ ਅਗਲੇ ਪ੍ਰੋਗਰਾਮ ਵਿੱਚ ਲੈ ਕੇ ਆਵਾਂਗੇ। ਅਤੇ ਮਿਸਟਰ ਕਿਰਕ, ਥੈਂਕ ਯੂ ਫੋਰ ਜੁਆਇਨਿੰਗ ਅਸ, ਸੋ ਆਈ ਨੋ ਯੂ ਆਰ ਵੈਰੀ ਬਿਜ਼ੀ, ਬਟ ਵੀ ਆਰ ਰੀਅਲੀ ਥੈਂਕਫੁਲ ਟੂ ਯੂ, ਸੋ ਯੂ ਆਰ ਹੇਅਰ, ਸੋ ਇਟਸ ਪ੍ਰਾਊਡ ਫੋਰ ਅਸ ਦੈਟ ਅਟੋਰਨੀ ਲਾਈਕ ਹਿਮ ਹੀ ਇਜ਼ ਇਨ ਅਵਰ ਸਟੂਡੀਓ, ਸੋ ਥੈਂਕ ਯੂ ਵੈਰੀ ਮੱਚ। ਕਪੂਰ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ। ਮੈਂ ਪੰਜਾਬ ਮੇਲ ਦਾ ਬਹੁਤ ਥੈਂਕ ਯੂ ਕਰਦਾ, ਇਹਨਾਂ ਨੇ ਇੱਕ ਨਵੇਕਲਾ ਕੰਮ ਕਰਿਆ। ਪਹਿਲਾਂ ਰੰਧਾਵਾ ਸਾਹਿਬ ਨਿਊਜ਼ ਪੇਪਰ ਇੰਡਸਟਰੀ, ਮੀਡੀਆ ਇੰਡਸਟਰੀ 'ਚ ਪਹਿਲੇ 10-15 ਸਾਲ ਤੋਂ ਸੀ, ਹੁਣ ਇਹਨਾਂ ਨੇ ਜਿਹੜਾ ਪੰਜਾਬ ਮੇਲ TV ਸ਼ੁਰੂ ਕਰਿਆ, ਉਹਦੇ ਨਾਲ ਇਹ ਹੈ ਵੀ ਇਹਨਾਂ ਨੂੰ ਕਮਿਊਨਿਟੀ ਦਾ ਪਤਾ ਹੈ, ਸਾਰੇ ਲੋਕਾਂ ਦਾ ਪਤਾ, ਅਤੇ ਪ੍ਰੋਫੈਸ਼ਨਲ ਨੂੰ ਲਿਆ ਕੇ ਆ ਰਹੇ ਨੇ। ਕੱਲ੍ਹ ਮੈਂ ਇਹਨਾਂ ਦਾ ਪ੍ਰੋਗਰਾਮ ਦੇਖ ਰਿਹਾ ਸੀ ਸਾਹਿਤ, ਅਤੇ ਉਹ ਤੋਂ ਮੈਨੂੰ ਬੜੀ ਨੌਲੇਜ, ਬੜਾ ਕੁਛ ਪਤਾ ਲੱਗਿਆ। ਥੈਂਕ ਯੂ ਰੰਧਾਵਾ ਸਾਹਿਬ। ਥੈਂਕ ਯੂ ਜੀ। ਦੋਸਤੋ, ਇਹ ਤਾਂ ਸੀ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਨਵਾਂ ਸ਼ੁਰੂ ਕੀਤਾ ਅਸੀਂ, US ਇਮੀਗ੍ਰੇਸ਼ਨ ਨਿਊਜ਼, ਜਿੱਥੇ ਅਸੀਂ ਇਮੀਗ੍ਰੇਸ਼ਨ ਬਾਰੇ ਤੁਹਾਨੂੰ ਨਵੇਂ ਨਵੇਂ ਕਾਨੂੰਨਾਂ ਬਾਰੇ ਦੱਸਿਆ ਕਰਾਂਗੇ। ਉੱਥੇ ਨਾਲ ਦੀ ਨਾਲ ਕੋਈ ਨਵੀਂ ਖਬਰ ਆਈ ਹੈ ਇਸ ਸੰਬੰਧੀ, ਕੋਈ ਅਮਰੀਕਾ ਦੀ ਇਮੀਗ੍ਰੇਸ਼ਨ ਸੰਬੰਧੀ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ। ਇਸ ਉਮੀਦ ਨਾਲ ਕਿ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੇ ਹਫ਼ਤੇ ਫੇਰ ਮਿਲਾਂਗੇ।